ਮਨ ਹਾਂਜੀ ਭਾਜੀ ਇਹ ਕਿਹੜਾ ਲਸਣ ਆ ਭਾਈ ਇਹ ਕਸ਼ਮੀਰੀ ਲਸਣ ਕਹਿੰਦੇ ਜੀ ਇਹਨੂੰ ਅਸਾ ਹੈ ਆਪਣਾ ਇਧਰਲਾ ਦੇਸੀ ਆ ਇਹ ਕਸ਼ਮੀਰ ਤੋਂ ਵੀ ਆਂਦਾ ਜੀ ਪੰਜਾਬ ਚ ਵੀ ਹੁੰਦਾ ਜੀ ਤੇ ਆ ਜਿਹੜਾ ਆ ਲਸਣ ਆ ਆਹਾ ਇਹ ਬੀਜ ਹੈ ਜੀ ਇਹਦਾ ਆ ਵੀ ਬੀਜ ਆ ਇਹ ਇਹ ਅਸਲੀ ਬੀਜ ਹੈ ਜੀ ਇਹ ਇਹ ਅਸਲੀ ਬੀਜ ਆ ਹਾਂਜੀ ਇਹ ਖਾਣ ਦੇ ਕੰਮ ਆ ਜੀ ਖਾਣ ਦੇ ਕੰਮ ਆਂਦਾ ਜੀ ਇਹ ਚੀਜ਼ ਅੱਛਾ ਆ ਬੀਜਿਆ ਜਾਂਦਾ ਹਾਂਜੀ ਆ ਖਾਣ ਦੇ ਕੰਮ ਆਉਂਦਾ ਹਾਂਜੀ ਆ ਨਿਕਲਦਾ ਜੀ ਥੱਲੋਂ ਇਹ ਡਬਲ ਡਬਲ ਮਤਲਬ ਖੇਤੀ ਹੈ ਜੀ ਇਹਦੀ ਇੱਕ ਦਾ ਲਸਣ ਨਿਕਲ ਜਾਣਾ ਜੀ ਆਪਾਂ ਨੂੰ ਇੱਕ ਥੱਲੋਂ ਫਿਰ ਦੂਜਾ ਕਸ਼ਮੀਰੀ ਲਸਣ ਨਿਕਲ ਜਾਣਾ ਜੀ ਡਬਲ ਖੇਤੀ ਹੈ ਜੀ ਇਹਦੀ ਅੱਛਾ ਹੁਣ ਮੇਰੇ ਕਹਾਣੀ ਸਮਝ 'ਚ ਆਈ ਆ ਵੀ ਆ ਲਸਣ ਆ ਇਹ ਅਲੱਗ ਨਿਕਲ ਗਿਆ ਹਾਂਜੀ ਇਹਦੇ ਵਿੱਚੋਂ ਆ ਨਿਕਲਿਆ ਹਾਂਜੀ ਹਾਂਜੀ ਬਿਲਕੁਲ ਇਹ ਇਹ ਜਿਹੜਾ ਆਹਾ ਹੈ ਇਹ ਅਲੱਗ ਵਿਕਣਾ ਆ ਅਲੱਗ ਅਲੱਗ ਵਿਕਣਾ ਜੀ ਹਾਂਜੀ ਠੀਕ ਆ ਤੇ ਬੀਜਣ ਚ ਆ ਨਹੀਂ ਬੀਜਿਆ ਜਾਂਦਾ ਨਹੀਂ ਇਹ ਨਹੀਂ ਬੀਜਿਆ ਜਾਂਦਾ ਜੀ ਅੱਛਾ ਆ ਬੀਜ ਨੀਗਾ ਇਹ ਖਾਣੇ ਦੇ ਕੰਮ ਆਉਂਦਾ ਜੀ ਤੇ ਆ ਬੀਜ ਆ ਹਾਂਜੀ ਆ ਬੀਜ ਆ ਜੀ ਜਿਹੜਾ ਆ ਪਿਆ ਸਾਰਾ ਇਹ ਸਿਰਫ ਖਾਣ ਨੂੰ ਵੇਚਣ ਵਾਸਤੇ ਹਾਂਜੀ ਵੇਚਣ ਵਾਸਤੇ ਵੇਚਣ ਵਾਸਤੇ